सब तो पहली गल तो यह है कि मैं मेरे साथी डॉक्टर दल सिंह जी है जनारा साहब जो साझी श्रोमी अकाली दल साझी के सीनियर वाइस प्रेजिडेंट है, ये पहला मैंबर पार्लीमेंट भी रहे थे और चार एम एल ए भी रहे थे, सरदार मनमोहन सिंह सुखियाला एम एल ए भी रहे हैं, ये साढ़े दोस्त मित्र गरेवाल साहब सरदार चरण सिंह जी जो साढ़े पुराने जथेदार साहब टकसाली अकाली ने, मैं अज इन्हों के सारे रोपर जे साडे जथेदार साहबान ने उन्होंने सदे पर अज इन्हें दर्शन मेला करना चाहिए और जो पार्लीमेंट दोणा हो रही ने जो 19 तरीक वोटा पैनिया ने और 23 तरीक रिजल्ट आने उस संबंध में अज इन्हों गलबात वास्ते इन्होंने विचार वटांदरा करने वास्ते पार्टी को तकड़ा करने वास्ते पार्टी का आने समय के आप करना वा कि पार्टी को तकड़ा करना ये विचारा करने वास्ते असं देखते अज आए। जितों तक इलैक्शन का संबंध है वो ये आ कि इस फिरोजपुर हल्के साडा अपना टकसाली अकाली दल वाले का कोई अपना कैंडीडेट नहीं है, साढ़े जो साथी ने साड़ी पार्टी के जोड़े वर्कर ने उन्होंने तो केवल वोटा ही पाया तो जो साड़ी पार्टी का फैसला वा वो ये आ कि सब तो इस वे जे मौजूदा हालात ने उन्होंने मुताबिक जी सब तो दुष्ट पार्टी आ पापा ना भरी पई पार्टी है वो आ बादल सरदार प्रकाश सिंह बादल सुखबीर सिंह बादल की पार्टी श्रोमणी अकाली दल कह लो टब्बर की पार्टी कह लो तो सारे पता श्रोमणी अकाली दल तो रही नहीं और ये भी असं इन्हें वास्ते कोई मैसेज देने वास्ते हैं कि उन्होंने खिलाफ तगड़े हो गए उन्होंने मुखालफत करो। दूसरी वही पार्टी आयुर्वेदी पार्टी कांग्रेस बीते समय के श्री हरिमंदर साहब के उत्ते अपना उन्हें अटैक किया 84 के कतलेआम किया सिखा दे वो पार्टी भी जी असी वो भी खिलाफ हाँ, वो भी इन्होंने बेनती करा कि उन्होंने खिलाफ भी असी अपने वोटा पाओ पर इन्होंने अपने होर जो कैंडीडेट ने लोकल कैंडीडेट ने यह सलाह करके मशवरा करके ये जिन्हों भी चाह साड़ी पार्टी ने फैसला किया वा कि उन्होंने वोटा पा वोटा जरूर पाने ये ना हो वोटा ना पाओ वोटा जरूर पाओ पर बादल कह लो बिल्कुल वोट ना पाओ। कैंडीडेट क्यों नहीं खड़ा कर पाए सर? कैंडीडेट साड़ी पार्टी बनने भी अजे 3 महीने हुए, 3 महीनों के कोई साढ़े को जगाड़ ही नहीं बन सकिया। जिहड़ियां रवायती पार्टियां 100-100 साल पुरानी पार्टियां जिहड़ियां होर भी छोटिया मोटिया खड़ियां ने उन्होंने 5-5, 7-7 साल हो गए आ, असीं तो सिर्फ जदों काम शुरू होया सिर्फ 2 महीने भी नहीं सी हुए। ये तो मैं समझा साडी पार्टी के वर्करां दा लीडरां दी बहादुरी आ कि इन्होंने जिहड़ियां एक अपने आनंदपुर साहब की सीट तो जी सा अपने खडूर साहब की सीट थी जिदे उत्ते अं बीबी को हम सपोर्ट कर रहे हैं और कल कर रहे हैं वो बिल्कुल इस वे जो हालात ने तो उत्थे जो भी साड़ी पार्टी है श्रोमणी अकाली दल टकसाली उसकी वजह करके वो बीबी जी जी तकड़ा उठे उन्होंने रुजगार जरा बनता जाता वो दो सीटा जीडिया असी जीडिया वा ਤੁਹਾਡੇ ਸ਼ੁਰੂਆਤੀ ਮੀਟਿੰਗ ਦੇ ਵਿੱਚ ਸ਼ੇਰ ਸਿੰਘ ਗੁਬਾਇਆ ਸ਼ਾਮਲ ਹੋਏ ਸੀ ਉਹਨਾਂ ਨੂੰ ਕਿੰਨੀ ਕੀ ਸੀ ਅਪੀਲ ਇਸ ਕੈਂਡੀਡੇਟ ਬਣੋ? ਗੁਬਾਇਆ ਸਾਹਿਬ ਜਿਹੜੇ ਸਰਾਂ ਦੇ ਪੁਰਾਣੇ ਮਿੱਤਰ ਆ ਸਾਥੀ ਆ ਸਾਡੀ ਇਹਨਾਂ ਨਾਲ ਬੜੀ ਸਾਂਝ ਰਹੀ ਆ, ਬਹੁਤ ਚੰਗੇ ਬੰਦੇ ਆ ਔਰ ਮੈਂ ਸਮਝਾਂ ਕਿ ਉਹ ਜਦੋਂ ਉਹਨਾਂ ਦੇ ਲੜਕੇ ਨੇ ਪਹਿਲਾਂ ਕਾਂਗਰਸ ਜੁਆਇਨ ਕੀਤੀ ਫਿਰ ਆਪ ਵੀ ਹੁਣ ਕਾਂਗਰਸ ਦੇ ਵਿੱਚ ਚਲੇ ਗਏ, ਹੁਣ ਤਾਂ ਸਾਡੀ ਸਾਂਝ ਉਹਨਾਂ ਦੇ ਨਾਲ ਜ਼ਰੂਰ ਆ, ਭਾਈਚਾਰਾ ਜ਼ਰੂਰ ਆ ਪਰ ਪਾਰਟੀ ਉਹਨਾਂ ਦੀ ਵੱਖਰੀ ਆ ਸਾਡੀ ਪਾਰਟੀ ਨਹੀਂ। ਉਹਨਾਂ ਨੂੰ ਅਪੀਲ ਕੀਤੀ ਗਈ ਸੀ ਚੋਣ ਲੜਨ ਦੀ ਟਕਸਾਲੀ ਅਕਾਲੀ ਦਲ ਵੱਲੋਂ? ਨਹੀਂ ਅਸੀਂ ਕੁਛ ਨਹੀਂ ਕੀਤੀ, ਕੋਈ ਫੈਸਲਾ ਨਾ ਹੀ ਉਹਨਾਂ ਨੇ ਇੰਟਰਸਟ ਦਿਖਾਇਆ ਨਾ ਕੋਈ ਮੀਟਿੰਗ ਕਰਦੇ ਰਹੇ ਸੀ ਨਾ ਤੁਹਾਡੇ ਨਾਲ ਨਾ ਕੋਈ ਉਹਨਾਂ ਨੇ ਇੰਟਰਸਟ ਦਿਖਾਇਆ। ਹੋਰ ਵੀ ਕੈਂਡੀਡੇਟ ਖੜੇ ਨੇ ਆਪ ਵੇਖ ਲੈਣ ਵਿਚਾਰ ਕਰ ਲੈਣਗੇ ਇਹ ਵੋਟ ਜਿੱਥੇ ਪਾਉਣਗੇ ਚੰਗੇ ਥਾਂ ਪਾਉਣਗੇ। ਸਰ ਤੁਸੀਂ ਅਪੀਲ ਕਰਨ ਆਏ ਉਹਨਾਂ ਨੂੰ ਅਪੀਲ ਕਰਨ ਦੇ? ਸਰ ਤੁਸੀਂ ਅਪੀਲ ਕੀਤੀ ਵੀ ਕਾਂਗਰਸ ਨੂੰ ਅਕਾਲੀ ਦਲ ਦੋਵਾਂ ਵੋਟ ਨਹੀਂ ਪਾਉਣੇ? ਨਹੀਂ ਪਾਉਣੇ। ਤੀਜੀ ਅਪੀਲ ਕਿੰਨੇ ਦੇ ਨਾਂ ਲੈ ਰਹੇ ਸੀ? ਜੋ ਹੰਸਰ ਜੋਸਨ ਰਹਿ ਗਿਆ ਇੱਕ ਦੋ ਬੰਦੇ ਹੋਰ ਰਹਿ ਗਏ ਬਸ ਇਹ ਇਹਨਾਂ ਦੀ ਸ਼ਰਤ ਆ।
ਇਹ ਜ਼ਰੂਰੀ ਨਹੀਂ ਵੀ ਸਾਰੇ ਫੈਸਲੇ ਜਿਹੜੇ ਅਸੀਂ ਕਰਨੇ ਆ, ਕੁਝ ਫੈਸਲੇ ਅਸੀਂ ਆਪਣੇ ਵਰਕਰਾਂ 'ਤੇ ਛੱਡ ਦਿੰਦੇ ਹਾਂ ਵੀ ਤੁਸੀਂ ਹੁਣ ਤਕੜੇ ਹੋ ਕੇ ਸਿਆਣਪ ਦੇ ਨਾਲ ਤੁਸੀਂ ਜਿਹੜਾ ਪੰਚਾਚੀ ਦੇ ਨਾਲ ਆਪਣੀ ਪਾਰਟੀ ਤਕੜੀ ਹੁੰਦੀ ਆ ਉਹਨਾਂ ਲੋਕਾਂ ਨੂੰ। ਇਸ ਜਿਵੇਂ ਸ਼ੇਰ ਸਿੰਘ ਘੁਬਾਇਆ ਜੀ ਤੁਹਾਡੇ ਮਿੱਤਰ ਰਹੇ ਨੇ, ਤੁਹਾਡੀ ਪਾਰਟੀ ਨਾਲ ਜੁੜੇ ਰਹੇ ਨੇ, ਸਾਂਝ ਰਹੀ ਹੈ, ਕੀ ਵਰਕਰਾਂ ਨੂੰ ਕਿਹਾ ਗਿਆ ਕਿ ਇਸ ਵਾਰੀ ਸ਼ੇਰ ਸਿੰਘ ਘੁਬਾਇਆ ਨੂੰ ਚਲੇ ਗਏ ਉਹਨਾਂ ਨੂੰ ਤਾਂ ਅਸੀਂ ਹੁਣ ਕੀ ਕਹਿਣਾ ਜੀ, ਆਪਣੇ ਵਰਕਰਾਂ ਨੂੰ ਇਹ ਕੀ ਕਹਿਣਾ, ਅਸੀਂ ਕਹਿ ਸਕਦੇ ਆਪਣੇ ਮੂੰਹ ਤੋਂ ਵੀ ਕਾਂਗਰਸ ਨੂੰ ਪਾਓ। ਤੁਹਾਡੇ ਵਰਕਰ ਹੁਣ ਜਾਣਗੇ ਮੈਦਾਨ ਵਿੱਚ, ਮੰਨ ਲਓ ਲੋਕਾਂ ਪ੍ਰਚਾਰ ਕਰਨ ਵਾਸਤੇ ਵੀ ਪ੍ਰਚਾਰ ਕਰਨ ਵਾਸਤੇ ਜਾਣਗੇ, ਵੋਟਾਂ ਵੀ ਪਾਉਣਗੇ, ਸਭ ਕੁਛ ਕਰਨਗੇ, ਕਿਉਂਕਿ ਤੁਹਾਨੂੰ ਇੱਦਾਂ ਦਾ ਪਤਾ ਹੀ ਆ ਵੀ ਸਾਡੀ ਪਾਰਟੀ ਦਾ ਜਿਹੜਾ ਇੱਕ ਆਪਾਂ ਜੇ ਕਹੀਏ ਤਾਂ ਬਹੁਤ ਵੱਡਾ ਆਧਾਰ ਆ ਇਸ ਜ਼ਿਲ੍ਹੇ ਦੇ ਵਿੱਚ ਜਾਂ ਕੰਸਟੀਚੁਐਂਸੀ 'ਚ, ਅਤੇ ਉਹ ਇੰਨਾ ਨਹੀਂ ਜਿੰਨੇ ਵੀ ਸਾਡੇ ਬੰਦੇ ਇੱਥੇ ਹੈਗੇ ਨੇ ਪਾਰਟੀ ਦੇ ਵਰਕਰ ਹੈਗੇ ਨੇ, ਸਾਡੇ ਜਾਇਦਾਦ ਚਰਨ ਸੋਨੀ ਨੇ, ਇਹ ਆਪਣੇ ਸਰਦਾਰ ਗਰੇਵਾਲ ਸਾਹਿਬ ਨੇ, ਹੋਰ ਸਾਡੇ ਸਾਰੇ ਵਰਕਰ ਜਿੰਨੇ ਸਾਰੇ ਆਏ ਨੇ, ਕਈ ਨਹੀਂ ਵੀ ਆ ਸਕੇ, ਇਹ ਸਾਰੇ ਜਾਣੇ ਰਲ ਮਿਲ ਕੇ ਪ੍ਰਚਾਰ ਕਰਨਗੇ। ਕਿੰਦਾ ਪ੍ਰਚਾਰ ਕਰਨਗੇ ਸਰ, ਦੱਸੋ ਕੁਛ। ਪ੍ਰਚਾਰ ਨਹੀਂ ਕਰਨਗੇ, ਵੋਟਾਂ ਪਾਉਣਗੇ। ਸੁਣੇ ਕਿਹੜਾ ਪ੍ਰਚਾਰ ਕਰਨਗੇ? ਨਹੀਂ ਨਹੀਂ, ਜਦੋਂ ਵੋਟਾਂ ਪਾਉਣੀਆਂ ਪ੍ਰਚਾਰ ਤਾਂ ਆਪਣੇ ਆਪ ਹੋ ਜਾਂਦਾ। ਠੀਕ। ਇੱਕ ਸਿੱਟ ਦੀ ਜਿਹੜੀ ਰਿਪੋਰਟ ਆਈ, ਪਹਿਲਾਂ ਉਹ ਕਹਿ ਰਹੇ ਸੀਗੇ ਵੀ ਸਿੱਟ ਦੀ ਰਿਪੋਰਟ ਨੇ ਅਕਾਲੀ ਦਲ ਨੂੰ ਵਿੱਚੋਂ ਕੱਢ ਦਿੱਤਾ ਗਿਆ, ਪਰ ਸਿੱਟ ਦੀ ਜਿਹੜੀ ਕਮੇਟੀ ਉਹਨਾਂ ਨੇ ਕਿਹਾ ਵੀ ਕਿਸੇ ਨੂੰ ਵੀ ਜਿਹੜਾ ਹਾਲੇ ਤੀਕਰ ਬਖਸ਼ਿਆ ਨਹੀਂ ਗਿਆ, ਤੁਹਾਡਾ ਕੀ ਕਹਿਣਾ? ਪਹਿਲਾਂ ਅਸੀਂ ਵੀ ਇਹੋ ਹੀ ਗੱਲ ਸਮਝੀ ਸੀ, ਪਰ ਜਿਹੜੀ ਅੱਜ ਅਖਬਾਰਾਂ ਦੇ ਵਿੱਚ ਨਿਊਜ਼ ਆਈ ਆ ਉਹਦੇ ਤੋਂ ਇਹ ਲੱਗਦਾ ਕਿ ਉਹ ਜਿਹੜੀ ਚਾਰਜਸ਼ੀਟ ਪੇਸ਼ ਕੀਤੀ ਆ ਉਹ ਮੁਕੰਮਲ ਚਾਰਜਸ਼ੀਟ ਨਹੀਂਗੀ, ਉਹਦਾ ਇੱਕ ਪਾਰਟ ਉਹਨਾਂ ਨੇ ਕੀਤਾ ਜਿਹਦੇ ਵਿੱਚ ਸਿਰਫ ਪੁਲਿਸ ਅਫਸਰ ਹੀ ਸੀਗੇ, ਔਰ ਇਹ ਕੋਈ ਪਤਾ ਨਹੀਂ ਕਿ ਉਹ ਚਾਰਜਸ਼ੀਟ ਦੀਆਂ ਕਿੰਨੀਆਂ ਕਿਸ਼ਤਾਂ ਵਾ, ਕਿਸ ਤਰ੍ਹਾਂ ਉਹਨਾਂ ਨੇ ਕਰਨਾ, ਇਹ ਜਿਹੜੀ ਗੱਲ ਖੁੱਲ੍ਹ ਕੇ ਆਊਗੀ। ਅੱਜ ਸਰਕਾਰ ਨੇ ਕਿਹਾ ਕਿ ਉਹ ਕੋਈ ਫਾਈਨਲ ਰਿਪੋਰਟ ਨਹੀਂ ਗਈ, ਹੋਰ ਸਪਲੀਮੈਂਟਰੀ ਜਿਹੜੀਆਂ ਉਹ ਵੀ ਅਜੇ ਕੋਰਟ ਦੇ ਵਿੱਚ ਆ ਪੇਸ਼ ਕਰ ਰਿਹਾ, ਉਹਦੇ ਵਿੱਚ ਜਿਹੜਾ ਕੋਈ ਗੁਨਾਹਗਾਰ ਹੋਊਗਾ ਉਹ ਸਾਰਿਆਂ ਦੇ ਵੱਡਾ ਹੋਵੇ ਛੋਟਾ ਹੋਵੇ ਕੋਈ, ਔਰ ਸਾਨੂੰ ਲੱਗਦਾ ਵੀ ਇਹ ਕਰਦੇ ਹੋ 12 ਜੇ ਜਾਂ ਇਹਦੀ ਉਮਰ ਦੀ ਜਿਹੜੀ ਹੁੰਦੀ ਇਹਦੇ ਵਿੱਚ ਕੋਈ ਸੱਚਾਈ ਨਹੀਂ ਲੱਗਦੀ। ਬਾਦਲ ਪਰਿਵਾਰ ਦੋਸ਼ੀ ਹੈ ਜੀ, ਜਿਹਨਾਂ ਦੇ ਸਭ ਕੁਛ, ਜਿਹਨਾਂ ਦੇ ਰਾਜ ਭਾਗ ਦੇ ਵਿੱਚ ਇਹ ਸਭ ਕੁਛ ਹੋਇਆ, ਡੇਢ ਸਾਲ ਉੱਥੇ ਇਨੋਸੈਂਟ ਲੋਕਾਂ ਦੇ ਉੱਤੇ ਬੈਠਿਆ ਦੇ ਉੱਤੇ ਜਿਹੜੇ ਜਿਹਦੇ ਜਿਹੜੇ ਕੋਈ ਵਾਇਲੈਂਸ ਨਹੀਂ ਸੀ ਕਰਦੇ, ਪਾਠ ਪੂਜਾ ਕਰਦੇ ਸੀਗੇ, ਜਿਹਨਾਂ ਵਾਲੇ ਬਾਗਰ ਤੋਂ ਬਿਨਾਂ ਦੱਸਿਆ ਉਹਨਾਂ ਦੇ ਉੱਤੇ ਗੋਲੀਆਂ ਚਲਾ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ, ਜ਼ਖਮੀ ਕਰ ਦਿੱਤਾ, ਅਤੇ ਕਿਸੇ ਬੰਦੇ ਨੂੰ ਨਹੀਂ ਫੜਿਆ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੇਅਦਬੀ ਉਹਨਾਂ ਚੈਲੰਜ ਕੀਤਾ, ਉਹਨਾਂ ਦੇ ਇਸ਼ਤਿਹਾਰਾਂ ਦੀਆਂ ਇਹ ਰਾਖੀਆਂ ਕਰਦੇ ਰਹੇ, ਲੇਕਿਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਚੋਰੀ ਹੋਇਆ, ਇਹਨਾਂ ਨੇ ਕੋਈ ਕੰਮ ਨਹੀਂ ਕੀਤਾ, ਇਹਨਾਂ ਨੂੰ ਪਤਾ ਸੀ ਕਿ ਸਰਸਾ ਸਾਰਾ ਜਿਹੜਾ ਸਾਡੀਆਂ ਮੀਟਿੰਗਾਂ 'ਚ ਗੱਲਾਂ ਜਦੋਂ ਹੁੰਦੀਆਂ ਰਹੀਆਂ ਅਤੇ ਬਿਲਕੁਲ ਨੰਗੀ ਗੱਲ ਸੀ ਕਿ ਸਰਸੇ ਸਾਹਿਬ ਜੀ ਇਹ ਸਾਰੀ ਕਾਰਵਾਈ ਆ ਉਹਨਾਂ ਨੂੰ ਹੱਥ ਪਾਓ, ਲੇਕਿਨ ਉਹ ਸਮਝਦੇ ਸੀ ਨਹੀਂ, ਉਹਨਾਂ ਦੀ ਤਾਕਤ ਬੜੀ ਵੱਡੀ ਹੈ, ਬਾਦਲ ਸਾਹਿਬ ਦਾ ਪਰਿਵਾਰ ਸਾਰਾ, ਉਹਨਾਂ ਕੋਲ ਵੋਟਾਂ ਬੜੀਆਂ, ਆਪਣਾ ਰਾਜ ਭਾਗ ਨਹੀਂ ਉਹਨਾਂ ਤੋਂ ਬਿਨਾਂ ਬਣ ਸਕਦਾ, ਇਹ ਰਾਜ ਭਾਗ ਵਾਲੇ ਬੰਨੇ ਬਾਦਲ ਦਾ ਪਰਿਵਾਰ ਜਿਹੜਾ ਪਿਆਰਾ, ਇਹਨਾਂ ਨੇ ਸੱਤਿਆ ਨਾਸ ਜਿਹੜਾ ਵਾ ਪੰਜਾਬ ਦਾ ਵੀ ਕਰਤਾ, ਖਾਸ ਕਰਕੇ ਸਾਡੇ ਸਿੱਖ ਧਰਮ ਦਾ ਬਹੁਤ ਵੱਡਾ ਨੁਕਸਾਨ ਹੈ। ਸਰ, ਕਈ ਸਿੱਖ ਜਥੇਬੰਦੀਆਂ ਅਕਾਲੀ ਦਲ ਦਾ ਵਿਰੋਧ ਕਰ ਰਹੀਆਂ, ਤੁਹਾਡੇ ਵੱਲੋਂ ਵੀ ਕੀਤਾ ਜਾਏਗਾ ਵਿਰੋਧ? ਅਕਾਲੀ ਦਲ ਦੀ ਤਾਂ ਸਾਰੀ ਦੁਨੀਆ ਜਿਹੜੀ ਆ ਮਨੁੱਖਤਾ ਵਾ, ਜਿਹਦੇ ਅੰਦਰ ਰੱਬ ਆ, ਜਿਹਦੇ ਅੰਦਰ ਸੱਚਾਈ ਆ, ਜਿਹੜਾ ਸੱਚਾ ਇਨਸਾਨ ਭਾਵੇਂ ਕਿਸੇ ਕਮਿਊਨਿਟੀ ਦਾ ਕਿਸੇ ਧਰਮ ਦਾ, ਸਭ ਲੋਕਾਂ ਨੇ ਸੰਸਾਰ ਦੇ ਵਿੱਚ ਆਹ ਕਾਰਨ ਮਚਾਈ ਆ ਵੀ ਇਹ ਕਿਉਂ ਕੀਤਾ, ਇਹ ਕਿਵੇਂ ਹੋਇਆ, ਵੀ ਤੁਹਾਡੇ ਵੱਲੋਂ ਕਿਸੇ ਤਰ੍ਹਾਂ ਦਾ ਲੋਕਾਂ ਦੇ ਨਾਲ ਇੱਥੇ ਵਿਚਾਰ ਵਟਾਂਦਰਾ ਕੀਤਾ ਜਾਏਗਾ ਜਿਵੇਂ ਇੱਥੋਂ ਸੁਖਬੀਰ ਬਾਦਲ ਖੜ੍ਹੇ ਨੇ? ਜਿੱਥੋਂ ਸੁਖਬੀਰ ਬਾਦਲ ਖੜ੍ਹੇ ਨੇ, ਜਿੱਥੇ ਬੀਬੀ ਹਰਸਿਮਰਤ ਕੌਰ ਬਾਦਲ ਖੜ੍ਹੀ ਆ, ਪੜ੍ਹ ਕੇ ਅਸੀਂ ਉੱਥੇ ਬਠਿੰਡੇ ਵੀ ਜਾ ਰਹੇ ਹੈਗੇ ਅੱਜ ਰਾਤ ਵਿੱਚ, ਅਸੀਂ ਇੱਕ ਸਾਡੇ ਦੋਸਤ ਮਿੱਤਰ ਪਿਆਰੇ ਨੇ ਜੋ ਸਾਡੀ ਪਾਰਟੀ ਨੇ, ਅੱਜ ਉਹਦੇ ਘਰ ਠਹਿਰਾਂਗੇ, ਉੱਥੇ ਵਰਕਰਾਂ ਨੂੰ ਵੀ ਮਿਲਾਂਗੇ, ਸਵੇਰੇ ਵੀ ਮਿਲਾਂਗੇ, ਫਿਰ ਪ੍ਰੈਸ ਕਾਨਫਰੰਸ ਵੀ ਬਠਿੰਡੇ ਜਿਹੜੀ ਕਰਾਂਗੇ, ਔਰ ਕਹਾਂਗੇ ਕਿ ਇਹਨਾਂ ਦੋਸਤਾਂ ਦੇ ਖਿਲਾਫ਼ ਵੋਟਾਂ ਪਾਓ, ਤਕੜੇ ਹੋ ਕੇ ਪਾਓ, ਤਾਂ ਕਿ ਇਹਨਾਂ ਨੂੰ ਜਿਹੜੀ ਸਜ਼ਾ ਵਾ ਛੇਤੀ ਤੋਂ ਛੇਤੀ ਜਿਹੜੀ ਆ। ਜੇ ਇਹਨਾਂ ਦੇ ਖਿਲਾਫ਼ ਵੋਟਾਂ ਪਈਆਂ ਤਾਂ ਕਾਂਗਰਸ ਸਰਕਾਰ ਬਣ ਜੂਗੀ ਫਿਰ ਤਾਂ ਜੀ? ਤੁਸੀਂ ਕਹਿੰਦੇ ਜੋ ਵੀ ਨਾ ਬਣੇ, ਫਿਰ ਸਮਰਥਨਾਂ ਤੋਂ ਸਿੱਧੇ ਮਤਲਬ ਸਿੱਧੇ ਰਾਹ ਪਾਉਣ ਦੀ ਬਜਾਏ ਆਪਾਂ ਭੰਬੜ ਪੂਸੇ ਨਹੀਂ ਪਾ ਰਹੇ ਸਮਰਥਕਾਂ ਨੂੰ? ਨਹੀਂ, ਸਮਰਥਕਾਂ ਨੂੰ ਭੰਬੜ ਪੂਸੇ 'ਚ ਨਹੀਂ ਪਾ ਰਹੇ, ਅਸੀਂ ਤੁਹਾਨੂੰ ਮੁੜ ਤੋਂ ਸ਼ੁਰੂ ਕੀਤਾ, ਮੈਂ ਜੇ ਤੁਸੀਂ ਸੁਣਿਆ ਨਹੀਂ ਆ ਬਈ, ਸਾਡੇ ਵਾਸਤੇ ਵੀ ਕੋਈ ਕਾਂਗਰਸ ਪਾਰਟੀ ਜਿਹੜੀ ਆ ਉਹ ਵੀ ਕੋਈ ਵਧੀਆ ਪਾਰਟੀ, ਉਹਨੇ ਵੀ ਸਾਡੇ ਨਾਲ ਹੱਥੋਂ ਜੱਗੋਂ ਤੇਜ ਵੀ ਕੀਤੀ ਆ ਸਿੱਖ ਕੌਮ ਦੇ ਨਾਲ, ਉਹ ਮੈਂ ਦੱਸਦਾ ਤੁਹਾਨੂੰ। ਅਤੇ ਫਿਰ ਤੁਹਾਡੀ ਪਾਰਟੀ ਖੁੱਲ੍ਹ ਕੇ ਤੀਜੇ ਧੜੇ ਦਾ ਸਮਰਥਨ ਕਿਉਂ ਨਹੀਂ ਕਰ ਰਹੀ? ਨਾ, ਅਸੀਂ ਤਾਂ ਕਿਹਾ ਵੀ ਇਹਨਾਂ ਦੋਵਾਂ ਖੜ੍ਹੇ ਦੇ ਖਿਲਾਫ਼ ਵੋਟਾਂ ਪਾਉਣੀਆਂ ਵਾ, ਦੋਨੋਂ ਨੂੰ ਆਪਾਂ ਹਰਾਉਣਾ, ਪਰ ਆਹ ਜਿਹੜੇ ਦੂਸਰੇ ਹੋਰ ਲੋਕ ਖੜ੍ਹੇ ਨੇ ਜਿਹਨਾਂ ਦਾ ਕੋਈ ਕਸੂਰ ਨਹੀਂ, ਵੋਟਾਂ ਪਾਉਣ ਉਹਨਾਂ ਨੂੰ, ਇਸ ਤਰ੍ਹਾਂ ਪੈ ਸਕਦੀਆਂ ਦੇਖੋ।
ਜੇਕਰ ਤੁਹਾਡੇ ਵੱਲੋਂ ਖੁੱਲ੍ਹ ਕੇ ਇੱਕ ਤੀਜੇ ਧੜੇ ਦਾ ਜਿਹੜਾ ਸਮਰਥਨ ਕਰ ਦਿੱਤਾ ਜਾਵੇ ਤਾਂ ਪੰਜਾਬ ਦਾ ਜਿਹੜਾ ਚੰਗਾ ਇੱਕ ਭਵਿੱਖ ਵੇਖਿਆ ਜਾ ਸਕਦਾ। ਸਾਡੀ ਪਾਰਟੀ ਦਾ ਫੈਸਲਾ ਜੋ ਅਸੀਂ ਕੀਤਾ, ਮੈਂ ਕਰਕੇ ਮੈਂ ਆਪਣੇ ਆਪ ਇਕੱਲਾ ਕੋਈ ਐਸਾ ਫੈਸਲਾ ਨਹੀਂ ਨਾ ਲੈ ਸਕਦਾ ਕਿ ਮੈਂ ਕਰੂੰਗਾ ਜਾਂ ਮੈਂ ਕਰੂੰਗਾ, ਅਸੀਂ ਉਹ ਕਰਾਂਗੇ। ਅਸੀਂ ਪਾਰਟੀ ਦੇ ਫੈਸਲਾ ਕਰਕੇ ਆਏ ਹਾਂ, ਜੋ ਕਰਕੇ ਫੈਸਲਾ ਆਏ ਹਾਂ। ਸੱਚਾ ਸੌਦਾ ਦੇ ਜਿਹੜਾ ਰਾਜਨੀਤਿਕ ਵਿੰਗ ਹੈਗਾ ਉਹਦੇ ਵੱਲੋਂ ਹੁਣ ਵੀ ਜਿਹੜਾ ਪੂਰੇ ਪੰਜਾਬ ਦੇ ਵਿੱਚ ਮੀਟਿੰਗਾਂ ਕੀਤੀਆਂ ਗਈਆਂ, ਤੁਹਾਨੂੰ ਕੀ ਲੱਗਦਾ ਵੀ ਇਹ ਵੋਟਾਂ ਕਿਹਦੇ ਹੱਕ 'ਚ ਭੁਗਤਣਗੀਆਂ? ਇਹ ਬਾਲਕਿਆਂ ਦੇ ਹੱਕ 'ਚ ਭੁਗਤਣਗੀਆਂ। ਬਾਦਲ ਕਹਿ ਇਹ ਤਾਂ ਛੱਡੇ ਸੁਧਰੇ ਆ ਭਵੀ ਜੀ, ਬਾਦਲ ਸਾਹਿਬ ਹੋਰਾਂ ਨੇ ਇਹ ਸਿੱਖ ਧਰਮ ਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੋਂ ਇਹਨਾਂ ਨੇ ਪਿੱਠ ਕਰ ਲਈ ਆ ਅਤੇ ਉਹਨਾਂ ਸਾਧਾਂ ਵੱਲ ਮੂੰਹ ਕਰ ਲਿਆ ਅਤੇ ਉਹਦੇ ਨਾਲ ਯਾਰੀਆਂ ਪਕਾ ਪਕਾਉਂਦੇ ਹੀ ਰਹੇ ਕਰਕੇ ਆ ਜੋ ਕਰਤੂਤਾਂ ਕਾਲੀਆਂ ਹੋਈਆਂ ਜੋ ਸਿੱਖ ਕੌਮ ਦੀ ਹੇਠੀ ਹੋਈ ਹੈ ਤਾਂ ਹੋਈ ਤਾਂ ਫਿਰ ਇੱਥੋਂ ਅਸਤੀਫਾ ਦੇਣਾ ਪਊਗਾ। ਇਕੱਲੇ ਫਿਰੋਜ਼ਪੁਰ ਦੇ ਨਾਲ ਨਹੀਂ, ਸਾਰੇ ਪੰਜਾਬ ਦੇ ਨਾਲ ਧੋਖਾ ਉਹਨਾਂ ਨੇ ਕੀਤਾ, ਪੰਜਾਬ ਨੂੰ ਲੁੱਟ ਪੁੱਟ ਲਿਆ, ਆਰਥਿਕਤਾ ਉੱਤੇ ਕਮਜ਼ਾਰ। ਬਹੁਤ ਲੰਬੀ ਸਟੋਰੀ ਆ, ਤੁਸੀਂ ਸਭ ਲੋਕ ਜਾਣਦੇ ਹੋ। ਜੋ ਇਹਨਾਂ ਨੇ ਧਰਮ ਦੀ ਹੇਠੀ ਕੀਤੀ ਆ ਉਹਦਾ ਸਾਨੂੰ ਸਭ ਤੋਂ ਵੱਧ ਔਰ ਮੈਂ ਸਮਝਦਾ ਵੀ ਗੁਰੂ ਮਹਾਰਾਜ ਚਲੋ ਬੰਦਿਆਂ ਦਾ ਤੇ ਆ ਕੋਈ ਸਾਰੀ ਬਿਲਿਸਟੀ ਹੋ ਗਿਆ, ਕਈ ਗੱਲਾਂ ਸਾਡੇ 'ਤੇ ਪ੍ਰੈਸ਼ਰ ਕਈ ਜਦੋਂ ਕਰਦੋ ਡਲੀ ਦਾ ਕਈ ਜਿਹੜਾ ਭਾਓ ਕਾ ਲੱਗਦਾ ਕਿ ਤਕੜੇ ਬੰਦੇ ਆ, ਲੇਕਿਨ ਇੱਕ ਗੱਲ ਸਮਝੋ ਉਹਦੇ ਘਰ ਦੇਰ ਹਨੇਰ ਨਹੀਂ ਆ, ਇਹਨਾਂ ਨੂੰ ਸਜ਼ਾ ਮਿਲੇਗੀ ਅਤੇ ਅਵੱਜ ਸਜ਼ਾ ਮਿਲੇ। ਮੈਂ ਆਪਣੀ ਜ਼ਿੰਦਗੀ 'ਚ ਉਹ ਬੰਦੇ ਜਿਹੜੇ ਬਹਾਦਰ ਦੇ ਸਟੇਟਸ ਦੇ ਬੰਦੇ ਨੇ, ਮੈਂ ਰੱਬ ਨੂੰ ਟੀਮਾਂ ਮਾਰਦੇ ਵੇਖੇ ਅਤੇ ਮੈਂ ਉਹਨਾਂ ਨੂੰ ਸ਼ਰਤਾਂ 'ਚ ਮਰਿਆ ਪਿਆ ਫਿਰ ਵੇਖਿਆ ਤਾਂ ਪੁੱਤੇ ਉਹਨਾਂ ਨੂੰ ਚੱਕ ਸੁੱਟਿਆ। ਠੀਕ ਹੈ।